ਕਪੂਰਥਲਾ ਪੁਲਿਸ ਨੇ ਜਿਸਨੇ ਕਿ ਇੱਕ 6 ਸਦੱਸਿਆ ਗਿਰੋਹ ਨੂੰ ਕਾਬੂ ਕੀਤਾ ਹੈ ਜੋ ਕਿ ਪੰਜਾਬ ਅਤੇ ਹਿਮਾਚਲ ਵਿੱਚ ਇੱਕ ਨਹੀਂ ਦੋ ਨਹੀਂ ਕੁੱਲ 22 ਏਟੀਐਮ ਲੁੱਟ ਦੀਆਂ ਵਾਰਦਾਤਾਂ ਕਰ ਚੁੱਕੇ ਹਨ ਅਤੇ ਤਕਰੀਬਨ 78 ਲੱਖ ਰੁਪਏ ਦੀ ਰਾਸ਼ੀ ਡਕਾਰ ਚੁੱਕੇ ਹਨ। ਪੁਲਿਸ ਨੇ ਇਸ ਸ਼ਾਤਰ ਗਿਰੋਹ ਦੇ 5 ਸਦੱਸਿਆਂ ਨੂੰ 2 ਕਾਰਾਂ, 1 ਮੋਟਰਸਾਈਕਲ, 5000 ਨਸ਼ੀਲੀ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਕਪੂਰਥਲਾ ਪੁਲਿਸ ਨੇ ਇੱਕ ਸੈਕਿੰਡ ਗੈਂਗ ਪਕੜਿਆ ਹੈ ਜੀ, ਜਿਹੜੇ ਏਟੀਐਮ ਬ੍ਰੇਕਰ ਸੀਗੇ। ਸਾਡੇ 7 ਤਰੀਕ ਨੂੰ ਸਵੇਰੇ ਇੱਕ ਅਟੈਂਪਟ ਹੋਈ ਸੀਗੀ ਪੰਜਾਬ ਐਂਡ ਸਿੰਧ ਬੈਂਕ ਦੇ ਉੱਤੇ, ਲੇਕਿਨ ਉਹਦੇ 'ਤੇ ਉਹ ਸਕਸੈਸ ਨਹੀਂ ਹੋ ਸਕੇ ਸੀ। ਉਸ 'ਤੇ ਜਿਹੜਾ ਅਸੀਂ ਮੁਕੱਦਮਾ ਦਰਜ ਕੀਤਾ ਸੀ ਉਸ ਦੇ ਵਿੱਚ ਟ੍ਰੇਲ ਕਰਦੇ ਹੋਏ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਤੱਕ ਪਹੁੰਚੇ ਔਰ ਅਸੀਂ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲ ਜਿਹੜੀ ਗੱਡੀ ਯੂਜ਼ ਕੀਤੀ ਸੀ ਉਸ ਕ੍ਰਾਈਮ ਦੇ ਵਿੱਚ, ਉਹ ਇੰਡੀਗੋ ਕਾਰ, ਇੱਕ ਇੰਡੀਗਾ ਕਾਰ, ਇੱਕ ਮੋਟਰਸਾਈਕਲ ਔਰ ਕੁਛ ਨਸ਼ੀਲਾ ਪਦਾਰਥ ਜਿਹੜੇ ਲੜਕੇ ਸੀਗੇ ਡਰੱਗ ਅਡਿਕਟ ਨੇ ਇਹਨਾਂ 'ਚੋਂ, ਉਹ ਉਹਨਾਂ ਕੋਲੋਂ ਰਿਕਵਰ ਕੀਤਾ ਜੀ। ਇਹਨਾਂ ਦਾ ਮੈਥਡ ਕੀ ਸੀਗਾ? ਇਹ ਗੈਸ ਕਟਰ ਹੀ ਯੂਜ਼ ਕਰਦੇ ਸੀਗੇ ਜੀ, ਗੈਸ ਕਟਰ ਨਾਲ ਏਟੀਐਮ ਨੂੰ ਕੱਟ ਕੇ ਉਹਦੇ ਵਿੱਚੋਂ ਪੈਸੇ ਕੱਟ ਕੇ ਲੈ ਕੇ ਜਾਂਦੇ। ਜਦੋਂ ਕਿਸੇ ਜਗ੍ਹਾ ਤੇ ਜਾਂਦੇ ਸੀ ਉਹ ਰੇਕੀ ਕਰਦੇ ਸੀ? ਰੇਕੀ ਕਰਦੇ ਸੀ, 2 ਗੱਡੀਆਂ ਯੂਜ਼ ਕਰਦੇ ਸੀ। ਪਹਿਲਾਂ ਇੱਕ ਗੱਡੀ ਅੱਗੇ ਜਾਂਦੀ ਸੀ, ਉਹ ਰੇਕੀ ਕਰਦੀ ਸੀ, ਦੇਖਦੀ ਸੀ ਕਿ ਇਹ ਠੀਕ ਹੈ ਸਾਰਾ ਮਾਹੌਲ, ਤਾਂ ਫਿਰ ਹੀ ਇਹਨਾਂ ਨੂੰ ਇੰਡੀਕੇਟ ਕਰਦੇ ਸੀ, ਫਿਰ ਹੀ ਅੱਗੇ ਉਹਦੇ 'ਤੇ ਕਾਰਵਾਈ ਕਰਦੇ। ਕਪੂਰਥਲਾ ਤੋਂ ਸੱਜਣ ਖੋਸਲਾ ਦੇ ਨਾਲ ਨਰੇਸ਼ ਖੋਸਲਾ ਦੀ ਰਿਪੋਰਟ, ਚੈਨਲ 2।